ਪੰਜਾਬ ਪੁਲਿਸ ਦੇ ਅੱਜ ਨਵੇਂ ਥਾਪੇ ਗਏ ਡੀਜੀਪੀ ਗੌਰਵ ਯਾਦਵ ਵੱਲੋਂ ਅਚਾਨਕ ਮੋਹਾਲੀ ਦੇ ਮਟੌਰ ਥਾਣੇ ਦੇ ਵਿੱਚ ਛਾਪਾ ਮਾਰ ਲਿਆ ਗਿਆ। ਯਾਨੀ ਕਿ ਉਹਨਾਂ ਨੇ ਅੱਜ ਮਟੌਰ ਥਾਣੇ ਦਾ ਨਿਰੀਖਣ ਕੀਤਾ ਹੈ ਤੇ ਉਹਨਾਂ ਦੇ ਨਾਲ ਮੌਕੇ ਤੇ ਗੁਰਪ੍ਰੀਤ ਸਿੰਘ ਭੁੱਲਰ ਡੀਆਈਜੀ ਰੂਪਨਗਰ ਰੇਂਜ ਤੇ ਵਿਵੇਕਸ਼ੀਲ ਸੋਨੀ ਐਸਐਸਪੀ ਮੋਹਾਲੀ ਮੌਜੂਦ ਸੀ ਤੇ ਇਸ ਮੌਕੇ ਡੀਜੀਪੀ ਗੌਰਵ ਯਾਦਵ ਵੱਲੋਂ ਮਟੌਰ ਥਾਣੇ ਸਮੇਤ ਫੇਜ਼ 8 ਦੇ ਥਾਣੇ ਦੇ ਮਾਲਕਾਂ ਨੇ ਬੈਰਕਾਂ ਤੇ ਕੰਟੀਨ ਦਾ ਨਿਰੀਖਣ ਕੀਤਾ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਬਾਰੇ ਜਾਣਕਾਰੀ ਹਾਸਲ ਕੀਤੀ। ਅਚਨਚੇਤ ਚੈਕਿੰਗ ਦਾ ਮਹੱਤਵ ਦੱਸਦੇ ਹੋਏ ਡੀਜੀਪੀ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਕੋਸ਼ਿਸ਼ ਸੀ ਕਿ ਖੁਦ ਉਹ ਆਪ ਜਾ ਕੇ ਪੁਲਿਸ ਫੋਰਸ ਦੀ ਵਰਕਿੰਗ ਨੂੰ ਚੈੱਕ ਕਰਨ ਤੇ ਜੇ ਕੋਈ ਕਮੀ ਪਾਈ ਜਾਂਦੀ ਹੈ ਤਾਂ ਉਸ ਨੂੰ ਦਰੁਸਤ ਕਰਵਾਉਣ। ਸੀਗਾ ਕਿ ਪੁਲਿਸ ਸਟੇਸ਼ਨਸ ਨੂੰ ਮੈਂ ਆਪ ਜਾ ਕੇ ਦੇਖਾਂ ਅਤੇ ਉਹਨਾਂ ਦੀ ਵਰਕਿੰਗ ਕਿਸ ਤਰ੍ਹਾਂ ਦੀ ਹੈਗੀ, ਆਪਣੀ ਫੋਰਸ ਨਾਲ ਇੰਟਰੈਕਟ ਕਰਾਂ ਅਤੇ ਕਿਤੇ ਕਮੀ ਪੇਸ਼ੀ ਹੈ ਉਸ ਨੂੰ ਦੂਰ ਕੀਤਾ ਜਾਵੇ। ਜਿਹੜੀ ਸਾਡੀ ਪ੍ਰਾਇਰਟੀਜ਼ ਹੈਗੀਆਂ, ਗੈਂਗਸਟਰਸ ਦੇ ਖਿਲਾਫ਼ ਕੰਮ, ਡਰੱਗਸ ਦੇ ਖਿਲਾਫ਼ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਅਤੇ ਸਾਡਾ ਫੋਕਸ ਹੈਗਾ ਬੇਸਿਕ ਪੁਲਿਸਿੰਗ ਵੱਲ ਕਿ ਬੇਸਿਕ ਪੁਲਿਸਿੰਗ ਨੂੰ ਸਟਰੋਂਗ ਕੀਤਾ ਜਾਵੇ, ਥਾਣਿਆਂ ਨੂੰ ਸਟਰੋਂਗ ਕੀਤਾ ਜਾਵੇ ਅਤੇ ਪੰਜਾਬ ਪੁਲਿਸ ਦਾ ਲੋਕਾਂ ਨਾਲ ਰਾਬਤਾ ਬੈਟਰ ਕੀਤਾ ਜਾਵੇ, ਪੁਲਿਸ ਨੂੰ ਪੀਪਲ ਫਰੈਂਡਲੀ ਬਣਾਇਆ ਜਾਵੇ। ਜੋ ਸੀਐਮ ਸਾਹਿਬ ਦੇ ਆਦੇਸ਼ ਹੈਗੇ ਉਸ ਦੇ ਮੁਤਾਬਿਕ ਪੰਜਾਬ ਪੁਲਿਸ ਦਾ ਉਪਰਾਲਾ ਹੈਗਾ ਕਿ ਸਟੇਟ ਨੂੰ ਡਰੱਗਸ ਤੋਂ, ਗੈਂਗਸਟਰਸ ਤੋਂ ਟੋਟਲੀ ਮੁਕਤ ਕੀਤਾ ਜਾਵੇ। ਲਾਰੈਂਸ ਬਿਸ਼ਨੋਈ ਦੇ ਵਿੱਚ ਕੁਝ ਕਹਿਣਾ? ਲਾਰੈਂਸ ਬਿਸ਼ਨੋਈ ਬਾਰੇ ਮੈਂ ਬਹੁਤ ਜ਼ਿਆਦਾ ਕਮੈਂਟ ਨਹੀਂ ਕਰਾਂਗਾ ਕਿਉਂਕਿ ਇਨਵੈਸਟੀਗੇਸ਼ਨ ਦਾ ਹਿੱਸਾ ਹੈ, ਬਟ ਅਦਰਵਾਈਜ਼ ਮੈਂ ਸ਼ੋਰ ਕਰਾਂਗਾ ਕਿ ਅਸੀਂ ਗੈਂਗਸਟਰਸ ਨੂੰ ਜੜ੍ਹ ਤੋਂ ਖਤਮ ਕਰ ਦਾਂਗੇ ਅਤੇ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਪਨਪਨ ਨਹੀਂ ਦਾਂਗੇ। ਡੀਜੀਪੀ ਗੌਰਵ ਯਾਦਵ ਨੇ ਇਹ ਵੀ ਦੱਸਿਆ ਹੈ ਕਿ ਉਹਨਾਂ ਦਾ ਏਜੰਡਾ ਇਹ ਰਹੇਗਾ ਕਿ ਪੰਜਾਬ ਪੁਲਿਸ ਦੀ ਬੇਸਿਕ ਪੁਲਿਸਿੰਗ ਨੂੰ ਦਰੁਸਤ ਕੀਤਾ ਜਾਵੇ ਤੇ ਆਮ ਨਾਗਰਿਕਾਂ ਨਾਲ ਸੰਬੰਧਾਂ ਨੂੰ ਹੋਰ ਬਿਹਤਰ ਬਣਾਇਆ ਜਾਵੇ। ਜਗਬਾਣੀ ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।